बिस्मिल्लाह रहमान रहीम, अस्सलाम वालेकुम। मैं मस्तागर से उम्मीद करना तुसा ठीक ठाक होवोगे। ते अज दा व्लॉग करने शुरू। ते भाई जी सुबह सुबह टाइम है, चलने जरा शहर नाल ते गड्डी छड़ी धवाने आ, ते नाले एक डेकोरेशन करानी है। अज एक अजीब किस्म दी डेकोरेशन करवानी है, तुहानू दिखाने आ। जिहड़ा ना आर्टिफिशियल फुल्लां दी डेकोरेशन है, पर कहिंदे ने कि करानी फ्रैश टाइप है, जिवें फ्रैश मतलब एस वगैरह बनदा जां इस तरीके नाल। ते देख रहे मतलब किस तरीके करदे ने, की हिसाब किताब है। ते अलहमदुलिल्लाह गड्डी नूं कपड़ा छपड़ा मार लिया है, पर धवानी तो पैनी है, इस वास्ते करके ना जरा कपड़ा छपड़ा मार के मैं कहा डग तो जाए तो तभी टेंशन तो कोई ना बने। उन्हें आना स्वेक ला ली, पर धवा दे कोई नहीं। तो भाई जी पौने 8 का टाइम हो गया, तो हूँ आप निकल पे घरों शहर न जा के धवा के फुल फुल लाने, 10 बज जाने, 10 क बजे तकरीबन तैयारी हो जानी उन्होंने। अलहमदुल्ला गड्डी धुप गई है। सर जी बिच भी कोई कपड़ा शपड़ा कलस्टर कोई शायद मारी को नहीं। गड्डी भाई जी बिचों भी रेडी पोजिशन करता है, सिर्फ छत साफ करने वाली है। किसी दिन टाइम कढ़ के ना देखो छत साफ करानी पैनी। तो भाई जी अज डेकोरेशन होनी जी, यदि दुकान तो पहले डेकोरेशन करवाई दी थी ना, उस दुकान पर आर्डर है। तो दुकान तो आप पहुँच गए, गड्डी लाने बैक करके, तो फिर उन्होंने कहने करो जरा डेकोरेशन। मेरी गड्डी के नाल भी आने लगी है। अस्सलाम वालेकुम जी। सर की हाल चाल है, की बन रहा? तो चलो फिर करो डेकोरेशन, होर फिर तुम ठीक हो। बंदे की बड़ी स्पीड है भाई। भाई जी ताजे फुल जो चाहते ने सुख, तो इस वास्ते उन्होंने हल लभ लिया। फुल दूसरे तो लाने उस हिसाब न, क्यों सर जी एवं ही है? तो भाई जी जेडे फुल ज्यादातर सुकते ना वो आर्टिफिशियल लाते ने, तो यह चेक करो फ्रैश। गड्डी सारी डेकोरेशन मुकम्मल हो गई, हार ने पूरी छंड कड़ी है। दूल्हे वाले घरों फोन वज गया, उन्हें कहा उस्ताद जी गड्डी लैके तो आ जाओ, अद्धे घंटे तक निकल जाना चक्को। तो भाई जी बरात आया दे चक जान के चौंक दे विच बोर्ड की छां थले गड्डी ला ली है। बस आ ऊंठा दे ऊंठ जांदे पे ने, इहनां दे इहनां वास्ते खलो गए। चलो ठीक। अलहमदुलिल्लाह जी मतलब बरात भगता के घर मैं आ गया हूँ। तो राती भाई जी अखीर की गर्मी सी हद तो बहुत ही, तो तुम पता फिर बिजली बहुत महंगी, एसी चलाना मतलब दिने ते प्लेटा शटा तो चला ली, तो रात में एसी चलाना तो बहुत महंगा पै जाता। इस वास्ते मैं सोचा है भी नवे कूलर पखे आए हैं कंपनी का, घट वोल्ट लेंदा हो ना वो लैके आने, जो मतलब घट अंपेयर लेंदा हो, बिजली का बिल मतलब थोड़ा आए, प्लेटा प्लूटा भी चलता रहे, टेंशन कोई ना बने। चलो दो तीन दिन बुकां लाइया ने, तो अल्लाह अल्लाह खैर थला, उन्होंने बुकों के पैसे इधर निकल जाएंगे, अल्लाह अल्लाह खैर थला। चलो हूँ चलने शहर, तो जाके देखने फिर जो सोलर मतलब जो कूलर पखा सही लगा ना वो कूलर पखा लैके फिर आने। तो अलहमदुल्ला जी चको ही निकल पे हैं। तो भाई जी एक गल तो दसनी भी जिमें की हवा हूँ वगन डी है ना, अगर रात इस तरह की वगदी है तो कोई टेंशन ही नहीं कूलर पखे लैन की, कोई हिसाब किताब राती तो आई थी जिमें मतलब एंड ही हो गया से, अखीर गर्मी पैन डी सी। वो 10 बारी रात में उठ के जरा नहा के तो फिर पक्के तले, नहा के पक्के तले पे फिर सुकून हों। अलहमदुल्ला जी शहर अस पहुँच गए, तो हूँ जाके देखने फिर कूलर पखा। अस्सलाम वालेकुम जी। सर की हाल चाल? सर एक सू कूलर पखा तो दिखाओ जरा टोरी जा करके। देखो
ਅੱਛਾ ਸਰ ਇਹਨਾਂ ਦੇ ਪੈਸੇ ਪੂਸੇ ਕੀ ਆ ਜ਼ਰਾ ਉਹ ਤੇ ਦੱਸੋ ਸਾਨੂੰ ਜ਼ਰਾ 20000 ਰੁਪਏ ਦਾ ਤੁਹਾਡੇ ਵਾਸਤੇ ਇਹ ਕੀ ਕਿੰਨੇ ਅੰਪੇਅਰ ਲੈਂਦਾ ਵਾ ਡੇਢ ਅੰਪੇਅਰ ਲੈਂਦਾ ਡੇਢ ਅੰਪੇਅਰ ਲੈਂਦਾ ਵਾ ਉਹ ਜਿਹੜਾ ਬਿਲਕੁਲ ਘੱਟ ਅੰਪੇਅਰ ਲੈਂਦਾ ਹੋਏ ਉਹ ਕਿਹੜਾ ਵਾ ਸਰ ਬਹੁਤ ਘੱਟ ਅੰਪੇਅਰ ਲੈਂਦਾ ਵਾ ਇਹ ਤੁਹਾਨੂੰ ਮਿਲੇਗਾ 27500 ਉਹ ਤੇਰਾ ਪਲਾ ਹੋ ਜੀ ਇਹ ਜ਼ਿਆਦਾ ਵਾਲਾ ਹੀ ਫਿਰ ਠੀਕ ਆ ਕੰਮ ਹੈ ਪੌਣਾ ਅੰਪੇਅਰ ਲੈਂਦਾ ਇੱਕ ਅੰਪੇਅਰ ਲਾ ਲਓ ਇੱਕ ਅੰਪੇਅਰ ਲੈਂਦਾ ਮਤਲਬ ਕੂਲਿੰਗ ਫੁੱਲ ਦਿੰਦਾ ਕੂਲਿੰਗ ਏਸੀ ਜਿੰਨੀ ਚਲੋ ਦੇਖ ਲੈਨੇ ਆ ਤੇ ਆਹ ਵਾਲਾ ਇਹ 22000 ਰੁਪਏ ਇਹਦਾ ਕੀ ਹਿਸਾਬ ਤਾ ਵਾ ਇਹ 21500 ਨਹੀਂ ਉਹ ਮਕਸਦ ਕਿੰਨੀ ਕੂਲਿੰਗ ਕਰਦਾ ਵਾ ਇਹਦੀ ਕੂਲਿੰਗ ਵੀ ਠੀਕ ਆ ਤੇ ਅੰਪੇਅਰ ਕਿੰਨੇ ਲੈਂਦਾ ਅੰਪੇਅਰ ਸਵਾ ਲੈਂਦਾ ਇਹ ਮਤਲਬ ਇੱਕ ਅੰਪੇਅਰ ਹੀ ਇੱਕ ਸਵਾ ਲੈਂਦੇ ਸਾਰੇ ਫਿਰ खीर गर्मा ही पैन डी बाहर मोटरसाइकिल दा जाना अल्लाह माफ करे मूह लाल सोहा हो गया ਤੇ ਹੁਣ ਭਾਈ ਥੋੜ੍ਹੀ ਜਿਹੀ ਹਵਾ ਲੈਂਦੇ ਹਾਂ ਅਤੇ ਉਸ ਤੋਂ ਬਾਅਦ ਜਾਂਦੇ ਹਾਂ ਅੰਮੀ ਦੇ ਕੋਲ ਅੰਮੀ ਨੂੰ ਜਾ ਕੇ ਵੀਡੀਓ ਦਿਖਾਉਂਦੇ ਹਾਂ ਦਿਖਾ ਕੇ ਫਿਰ ਅੰਮੀ ਨੂੰ ਪੁੱਛਦੇ ਹਾਂ ਵੀ ਅੰਮੀ ਜੀ ਆਹ ਕੂਲਰ ਨੇ ਤੇ ਇੰਨੇ ਇੰਨੇ ਪੈਸੇ ਨੇ ਜਿਹੜਾ ਕੂਲਰ ਫਿਰ ਅੰਮੀ ਹੋਰੀ ਕਹਿਣਗੇ ਨਾ ਫਿਰ ਉਹ ਜਾ ਕੇ ਲੈ ਆਵਾਂਗੇ ਕਿਉਂਕਿ ਇੰਨੀ ਗਰਮੀ ਦੇ ਵਿੱਚ ਫਿਰ ਥੋੜ੍ਹੀ ਬਹੁਤੀ ਕੂਲਿੰਗ ਸ਼ੂਲਿੰਗ ਆ ਸਿਸਟਮ ਤਾਂ ਹੋਣਾ ਚਾਹੀਦਾ ਅੰਦਰ ਤਾਂ ਏਸੀ ਹੈਗਾ ਏ ਏਸੀ ਮਤਲਬ ਚਲਾ ਲਈਦਾ ਅਤੇ ਜਿਹੜਾ ਦੁਕਾਨ ਦੇ ਵਿੱਚ ਹੋਰ ਕੋਈ ਚੀਜ਼ ਨਹੀਂ ਦੁਕਾਨ ਵਾਸਤੇ ਫਿਰ ਕੂਲਰ ਲਿਆਉਣਾ ਪੈਣਾ ਚਲੋ ਚੱਲਦੇ ਹਾਂ ਜਾ ਕੇ ਅੰਮੀ ਨੂੰ ਪੁੱਛਦੇ ਹਾਂ ਫਿਰ ਅੰਮੀ ਕੀ ਕਹਿੰਦੇ ਨੇ ਅੰਮੀ ਤਾਂ ਕਹਿੰਦੇ ਨੇ ਛੋਟਾ ਕੂਲਰ ਲੈਣੇ ਦਾ ਪਲੇਟ ਤਾਂ ਚੱਲਦਾ ਨਾ ਬਿਲਕੁਲ ਫੁੱਟ ਬਾਈ ਫੁੱਟ ਦਾ ਹੁੰਦਾ ਏ ਜਾਂ 2 ਫੁੱਟ 1.5 ਫੁੱਟ ਦਾ ਹੁੰਦਾ ਏ ਉਹ ਲੈਣਾ ਏ ਮੈਂ ਕਿਹਾ ਨਹੀਂ ਉਹ ਨਹੀਂ ਆਪਾਂ ਵੱਡਾ ਬਿਜਲੀ ਵਾਲੇ ਲਿਆਵਾਂਗੇ ਤੇ ਜਿਹੜਾ ਨਾ ਕੋਈ ਲਾ ਲੈਣਾ ਹਿਸਾਬ ਚਲੋ ਅੰਮੀ ਨੂੰ ਪੁੱਛਦੇ ਹਾਂ ਹੁਣ ਅੰਮੀ ਕੀ ਕਹਿੰਦੀ ਫਿਰ ਅੰਮੀ ਜੀ ਹਾਂਜੀ ਉਹ ਤੁਹਾਨੂੰ ਦੱਸਣਾ ਸੀ ਵੀ ਉਹ ਕੂਲਰ ਪੱਖਿਆਂ ਦਾ ਪਤਾ ਕਰਕੇ ਆਏ ਆ ਅੱਛਾ ਤੇ ਉਹ ਤੁਹਾਨੂੰ ਮੈਂ ਵੀਡੀਓ ਵਿਖਾਣਾ ਵਾ ਤੇ ਉਹ ਤੁਸੀਂ ਵੇਖ ਲਓ ਫਿਰ ਜਿਹੜਾ ਆਂਦੇ ਜੋ ਲੈ ਲੈਨੇ ਆ ਇੱਕ 22000 ਦਾ ਹੀ ਇੱਕ 25000 ਦਾ ਇੱਕ 27000 ਦਾ ਇੱਕ 20000 ਦਾ ਐਵੇਂ ਮਤਲਬ ਫਰਕੋ ਫਰਕੀ ਨੇ ਕੀ ਮਾਮੂ ਜੀ ਕੂਲਰ ਪੱਖਾ ਕਿਹੜਾ ਉਹ ਪਲਸ ਕਰ ਦਿੰਦੇ ਨੇ ਹਾਂ ਪਲਸ ਕਰਦਾ ਨਵਾਂ ਲੈਣਾ ਹਾਂ ਉਹ ਯਾ ਸਰਕਾਰ ਹੈਗਾ ਨਵਾਂ ਉਹ ਲੈ ਲਓ ਉਹਨਾਂ ਸਿਰ 2 ਦਿਨ ਇਸਤੇਮਾਲ ਕੀਤਾ 2 ਤੋਂ 3 ਦਿਨ ਉਹ ਵੇਚਦੇ ਨੇ ਵੇਚਦਾ ਕਿੰਨੇ ਪੈਸੇ ਮੰਗਦੇ ਨੇ ਹੈ ਕਿੰਨੇ ਪੈਸੇ ਮੰਗਦੇ ਨੇ ਪੁੱਛੇ ਨਹੀਂ ਪੁੱਛ ਲੈਣੇ ਚੱਲ ਵੇਖ ਕੇ ਦਰਦਾਰੀ ਉਹ ਕਿਹੜੀ ਗੱਲ ਚਲੋ ਉਹ ਵੇਖ ਕੇ ਜੇ ਸਸਤਾ ਦੇਵੇਗਾ ਤਾਂ ਉਹ ਲਾ ਲੈਨੇ ਆ ਆਹੋ ਉਹ ਲਾ ਲੈਨੇ ਜੇ ਸਹੀ ਹੋਵੇ ਤਾਂ ਕਿਸੇ ਮਜਬੂਰੀ ਨੂੰ ਕੋਈ ਵੇਚ ਲੈਂਦਾ ਚਲੋ ਠੀਕ ਹੈ ਆਹਦ ਹਾਂਜੀ ਬੇਟਾ ਐਵੇਂ ਕਰ ਇੱਕ ਵਾਰੀ ਇਹਨੂੰ ਫੋਨ ਕਰਕੇ ਪੁੱਛ ਵੀ ਕਿੰਨੇ ਦਾ ਵੇਚਣਾ ਤੇ ਕੀ ਹਿਸਾਬ ਤਾਂ ਮਤਲਬ ਉਹ ਨਾ ਹੋਵੇ ਨਵੇਂ ਨਾ ਬਹੁਤੇ ਪੈਸੇ ਉਹ ਮੰਗ ਲਵੇ ਤੇ ਫਿਰ ਆਪਾਂ ਨਵਾਂ ਹੀ ਲਿਆਵਾਂਗੇ ਫਿਰ ਆਪਾਂ ਜ਼ਰੂਰ ਭਾਏ ਚੱਲਿਆ ਦਿਹਾੜੀ ਚੱਲਿਆ ਭਾਏ ਆਪਾਂ ਫਿਰ ਜ਼ਰੂਰ ਲਿਆਉਣਾ ਚਲੋ ਪੁੱਛ ਲੈਂਦੇ ਆ ਫੋਨ ਮਾਰਾਂ ਇੱਕ ਵਾਰੀ ਪੁੱਛ ਕੀ ਜਾਂਦਾ ਹੈ ਮਤਲਬ ਉਹਨੇ ਵੇਚ ਦਿੱਤਾ ਹੋਵੇ ਤੇ ਅਸੀਂ ਐਵੇਂ ਉਹਦੇ ਆਸਰੇ ਤੇ ਬੈਠੇ ਰਹੀਏ ਅਸਲਾਮ ਅਲੈਕੁਮ ਯਸਰ ਪੱਕਾ ਵਿਆਹ ਵੇਚ ਰਿਹਾ ਹੈ ਉਹ ਵੇਚਣਾ ਹੀ ਕਿੰਨੇ ਦਾ ਉਹਨੂੰ ਪੁੱਛ ਮਾਮੂ ਨੂੰ 15000 ਦਾ ਉਹਨੂੰ ਪੁੱਛ ਮਾਮੂ ਨੂੰ ਲੈਣਾ ਮਾਮੂ ਨੇ ਲੈਣਾ ਮਾਮੂ ਆ ਤਾਂ ਕੋਈ ਜਾਇਜ਼ ਮੁਨਾਸਬ ਨਹੀਂ ਹੋਏਗਾ ਅੱਛਾ 16000 ਦਾ ਲਿਆ ਤੇ ਸਿਰਫ 1000 ਹੀ ਘਟਿਆ ਸਾਲ ਦੇ ਵਿੱਚ ਮਾਮੂ ਆ ਤਾਂ 16000 ਦਾ ਲਿਆ ਤੇ 1000 ਹੀ ਘਟਾਇਆ ਸੀ ਸਿਰਫ ਚੱਲ ਘਰ ਚਲੋ ਵੇਖਨੇ ਆ ਪੱਖਾ ਜੇ ਪਸੰਦ ਆਇਆ ਤਾਂ ਫਿਰ ਲੈ ਲਾਂਗੇ ਅਸੀਂ ਮਾਮੂ ਕਹਿੰਦਾ ਪੱਖਾ ਵੇਚ ਲੈਨੇ ਜੇ ਪਸੰਦ ਆ ਗਿਆ ਤਾਂ ਫਿਰ ਲੈ ਲੈਨੇ ਆ ਅਸੀਂ ਚਲੋ ਸਹੀ ਤੇ ਭਾਈ ਜੀ ਹੁਣ ਚੱਲਨੇ ਆ ਫਿਰ ਯਾਸਰ ਕੇ ਘਰ ਜਾ ਕੇ ਵੇਖਨੇ ਆ ਅਗਰ ਤੇ ਮਤਲਬ ਟੌਰੀ ਮਾਹੌਲ ਹੋਇਆ ਤੇ ਫਿਰ ਠੀਕ ਹੈ ਫਿਰ ਕਾਹਦਾ ਰੌਲਾ ਫਿਰ ਪੈਸੇ ਬਚਣ ਦੇ ਨੇ ਵਿੱਚੋਂ ਚੰਗੇ ਭਲੇ ਇਹ ਥੋੜੇ ਲਾ ਕੇ ਸਾਰ ਲੈਨੇ ਆ ਤੇ ਜੇ ਉਹ ਨਾ ਹੋਏ ਵਾਕਈ 2 ਦਿਨ ਦਿਨ ਚੱਲਿਆ ਜਾਂ ਮਤਲਬ ਨਹੀਂ 2-3 ਦਿਨ ਚੱਲਿਆ ਪੱਕੀ ਗਰੰਟੀ ਹੈ ਪੱਕੀ ਗਰੰਟੀ ਚਲੋ ਠੀਕ ਹੋ ਗਿਆ ਭਾਈ ਜੀ ਲੱਗ ਜਾਵਾ ਪਤਾ ਜਾ ਤੇ ਭਾਈ ਜੀ ਕੂਲਰ ਪੱਖੇ ਦੇ ਉੱਤੇ ਵੇਖੋ ਲਾ ਜਵਾਨ ਨੇ ਕਿਵੇਂ ਸਮਾਨ ਰੱਖਿਆ ਲਾ ਉੱਤੇ ਬਿਸਤਰੇ ਬੁਸਤਰੇ ਜ਼ਰਾ ਚੈੱਕ ਕਰੀਏ ਤੇ ਭਾਈ ਜੀ ਬਾਬਾ ਸੁੱਤਾ ਵੀ ਮੈਂ ਵੀਡੀਓ ਬਣਾ ਲੂ ਕਿ ਬਾਅਦ ਚ ਪੁੱਛਿਆ ਬਾਬਾ ਸੁੱਤਾ ਹੈ ਕਿ ਨਹੀਂ ਤਾਂ ਆਂਦਾ ਜਾਗਣਾ ਪਿਆ ਵਾ ਆਹੋ ਹੁਣ ਅੱਖ ਖੋਲੀ ਆ ਤੇ ਭਾਈ ਜੀ ਆਹ ਕੂਲਰ ਦੇ ਵਿੱਚੋਂ ਦੇ ਦੀਆਂ ਹੁਣ ਖਸਾਂ ਖੁਸਾਂ ਖੋਲ ਕੇ ਪਤਾ ਲੱਗੇਗਾ ਵੀ ਕੀ ਕੰਡੀਸ਼ਨ ਹੈ ਤੇ ਕੀ ਹਿਸਾਬ ਹੁੰਦਾ ਉੱਤੋਂ ਤਾਂ ਵਾਵਾ ਹੀ ਲੱਗਦਾ ਪਿਆ 2 ਦਿਨ ਹੀ ਚੱਲਿਆ ਉਹਦੀ ਕੀ ਵਜ੍ਹਾ ਵੇ
ਉਹਦੀ ਕੀ ਵਜ੍ਹਾ ਵਾ ਬਾਕੀ ਦਿਨ ਕਿਉਂ ਨਹੀਂ ਚੱਲਿਆ ਲਾਇਆ ਹੀ ਨਹੀਂ ਕਿਉਂ ਆਹਦ ਜੀ ਇਹ ਪੰਪ ਪੂੰਪ ਚੱਲਦਾ ਵਿੱਚੋਂ ਕਿ ਨਹੀਂ ਮਿਲਾ ਸਾਰਾ ਕੁਝ ਚੱਲਦਾ ਪਹਿਲੇ ਚਲਾ ਕੇ ਚੈੱਕ ਕਰ ਲੈਣਾ ਤੇ ਘਰ ਜਾ ਕੇ ਨਹੀਂ ਇੱਥੇ ਪੁੱਤਰ ਪਾਣੀ ਤੋਂ ਬਗੈਰ ਚਲਾਇਆ ਤੇ ਸੜ ਜਾਣਾ ਮੈਂ ਘਰ ਜਾ ਕੇ ਪਾਣੀ ਪਾ ਕੇ ਨਾ ਪੰਪ ਚ ਹਾਂ ਚਲਾ ਕੇ ਚੈੱਕ ਕਰ ਪਾਣੀ ਚੱਲ ਸਹੀ ਹੈ ਤੇ ਭਾਈ ਜੀ ਘਰ ਆਏ ਤੇ ਘਰ ਕੋ ਨਹੀਂ ਸਨ ਬਾਬਾ ਘਰ ਸੀ ਬਾਬੇ ਨੇ ਦੱਸਤਾ ਤੇ ਕੂਲਰ ਅਸੀਂ ਚੁੱਕ ਲਿਆ ਬਲਕਿ ਅਸੀਂ ਨਹੀਂ ਚੁੱਕ ਲਿਆ ਸੱਚ ਆਹਦ ਨੇ ਚੁੱਕ ਲਿਆ कूलर घर लैके आ गया हूं तरह एक बार चंगी तरह करने की सफाई क्योंकि मिट्टी मुट्टी पई होनी है उन्होंने एवं उत्ते बिस्तरे रखे सन दूजे कि ਕਿਤੇ ਤੇ ਹੋਈ ਹੈ ਕਿੱਥੇ ਹੋਈ ਹਾਈ ਹਾਂ ਕਾਕੇ ਹਾਈ ਕਿੱਥੇ ਹੋਈ ਹੈ ਹਾਈ ਕਿੱਥੇ ਹੋਈ ਖਾ ਦੇ ਆਈ ਊ ਮੇਰੇ ਪੁੱਤੇ ਦੇ ਪੈਰ ਛੱਡ ਗਏ ਨੇ ਹੈ ਤੇ ਦੁੱਤੀ ਪਾ ਕੇ ਜਾਣਾ ਸੀ ਬਾਹਰ ਹੋਈ ਪੈਰ ਲਾਲ ਸੂਏ ਹੋ ਗਏ ਨੇ ਵਿਚਾਰੇ ਤੇ ਮੈਂ ਵੇਖਿਆ ਹੀ ਨਹੀਂ ਅਸੀਂ ਚਲੇ ਗਏ ਆਪਣੇ ਧਿਆਨ ਤੋਂ ਪਿੱਛੋਂ ਬਾਹਰ ਨਿਕਲਿਆ ਤੇ ਉਹ ਮਾਈ ਨੇ ਵੇਖਿਆ ਤੇ ਉਹ ਘਰ ਛੱਡ ਕੇ ਗਈ ਤੇ ਭਾਈ ਜੀ ਹੁਣ ਇੱਕ ਵਾਰੀ ਤੁਸੀਂ ਸਾਡਾ ਖੋਲ ਕੇ ਨਾ ਤੇ ਇਹਦੀ ਸਫਾਈ ਮਾਰ ਲਈ ਕਿਉਂਕਿ ਇਹਦਾ ਉਹਨਾਂ ਦਾ ਪੰਪ ਖਰਾਬ ਹੋ ਜਾਵੇ ਇਸ ਵਾਸਤੇ ਕਰਕੇ ਨਾ ਚੰਗੇ ਤਰੀਕੇ ਨਾਲ ਸਫਾਈ ਮਾਰ ਕੇ ਤੇ ਫਿਰ ਪੰਪ ਚਲਾ ਕੇ ਤੇ ਫਿਰ ਚੈੱਕ ਕਰਨਾ ਕਿਉਂਕਿ ਕਚਰਾ ਕੁਚਰਾ ਜਿਹਾ ਬੜਾ ਜਮ੍ਹਾਂ ਹੋਇਆ ਵਿੱਚ ਤੇ ਭਾਈ ਜੀ ਇੱਧਰ ਵੇਖੋ ਸਫਾਈ ਤੇ ਬਿਲਕੁਲ ਦੂਰ ਦੂਰ ਤੱਕ ਕੋਈ ਨਹੀਂ ਕਿਸੇ ਕੀਤੀ ਨਹਿਰੀ ਪਾਣੀ ਪਾਈ ਰੱਖਿਆ ਉਹਦੀ ਮਿੱਟੀ ਜੰਮੀ ਵਿੱਚ ਚਲੋ ਕਰ ਲੈਂਦੇ ਹਾਂ ਸਫਾਈ ਫਿਰ ਅੱਲਾ ਵਾਰ ਤੇ ਅਲਹਮਦੁਲਿਲਾ ਜੀ ਕੂਲਰ ਧੋ ਕੇ ਮਤਲਬ ਸਾਰਾ ਕੁਛ ਓਕੇ ਕਰਕੇ ਤੇ ਵਿੱਚ ਉਹਦੇ ਪਾਣੀ ਪਾ ਕੇ ਤੇ ਉਹਨੂੰ ਦਿੱਤਾ ਚਲਾ ਤੇ ਹੁਣ ਆਪਾਂ ਚੈੱਕ ਕਰਨਾ ਹੈ ਵੀ ਇਹ ਅੰਪੇਅਰ ਕਿੰਨੇ ਲੈਂਦਾ ਹੈ ਪਿਓਰ ਕਾਪਰ ਦਾ ਹੈ ਜਾਂ ਦੂਸਰਾ ਹੈ ਮੈਂ ਏ ਸੀ ਵਾਸਤੇ ਨਾ ਅੰਪੇਅਰ ਜਿਹੜਾ ਨਾ ਮੀਟਰ ਲਾਇਆ ਸੀ ਏ ਸੀ ਵਾਸਤੇ ਮਤਲਬ ਉਹ ਨਾਲ ਨਾਲ ਸ਼ੋਅ ਹੁੰਦਾ ਰਹਿੰਦਾ ਸੀ ਵੀ ਏ ਸੀ ਕਿੰਨੇ ਅੰਪੇਅਰ ਲੈ ਰਿਹਾ ਹੈ ਉਸੇ ਮੀਟਰ ਦੇ ਉੱਤੇ ਚਲਾ ਕੇ ਚੈੱਕ ਕਰਨੇ ਆ ਤੇ ਫਿਰ ਚੈੱਕ ਕਰਨੇ ਆ ਵੈਸੇ ਮੈਂ ਚਲਾ ਕੇ ਚੈੱਕ ਕੀਤਾ ਪਾਣੀ ਪਾ ਕੇ ਤੁਹਾਨੂੰ ਦਿਖਾਣਾ ਵਾ ਪਾਣੀ ਵਾਲਾ ਸਾਰਾ ਸਿਸਟਮ ਓਕੇ ਮਾਹੌਲ ਹੋ ਗਿਆ ਹੁਣ ਤੇ ਇਹ ਪੂਰੀ ਠੰਡ ਚੈੱਕ ਕਰੋ ਜ਼ਰਾ ਪੂਰਾ ਕੂਲਿੰਗ ਮਾਹੌਲ ਆ ਰਿਹਾ ਪੂਰੀ ਪਾਣੀ ਬੜਾ ਠੰਡਾ ਸਕੈਨ ਜੇ ਮੈਂ ਬਰਫ਼ ਪਾਈ ਕਿਸੇ ਨੇ ਵਿੱਚ ਇਸ ਤਰ੍ਹਾਂ ਪਾਣੀ ਠੰਡਾ ਹੋ ਗਿਆ ਤੇ ਖਸਾਂ ਖੁਸਾਂ ਜਿਹੜੀਆਂ ਨੇ ਮੈਂ ਕਿਹਾ ਖੋਲ ਕੇ ਇੱਕ ਵਾਰੀ ਚੈੱਕ ਕੀਤੀਆਂ ਨੇ ਬਿਲਕੁਲ ਜ਼ੀਰੋ ਮੀਟਰ ਨੇ ਖਸਾਂ ਸਿਰਫ ਨਾ ਉਹ ਉਹਨਾਂ ਕੋਲ ਦੋ ਚਾਰ ਦਿਨ ਚਲਾਇਆ ਤੇ ਫਿਰ ਉਸ ਤੋਂ ਬਾਅਦ ਬੰਦ ਕਰਕੇ ਰੱਖਤਾ ਪਿਛਲੀ ਗਰਮੀਆਂ ਗੁਜ਼ਰੀ ਤੋਂ ਉਹਨਾਂ ਲਿਆ ਸੀ ਤੇ ਉਹ ਜਦੋਂ ਮਤਲਬ ਉਹਨਾਂ ਲਿਆ ਹੈ ਉਦੋਂ ਦੋ ਚਾਰ ਬਾਰਿਸ਼ਾਂ ਪਈਆਂ ਉਹਨਾਂ ਨੇ ਫਿਰ ਬੰਦ ਕਰਤਾ ਤੇ ਭਾਈ ਜੀ ਆ ਦੇਖੋ ਫੈਨ ਚੱਲ ਰਿਹਾ ਔਰ ਉਸ ਤੋਂ ਹਟ ਕੇ ਪੰਪ ਵੀ ਚੱਲਣ ਡਿਆ ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਜ਼ਰਾ ਫੈਨ ਵੀ ਚੱਲ ਰਿਹਾ ਆ ਦੇਖੋ ਜ਼ਰਾ ਫੈਨ ਵੀ ਚੱਲ ਰਿਹਾ ਔਰ ਉਸ ਤੋਂ ਹਟ ਕੇ ਪੰਪ ਵੀ ਚੱਲ ਰਿਹਾ ਤੇ ਹੁਣ ਜ਼ਰਾ ਮੈਂ ਤੁਹਾਨੂੰ ਦਿਖਾਉਣਾ ਵੀ ਏ ਸੀ ਤੇ ਵਾਲੇ ਮੀਟਰ ਤੇ ਕਿੰਨੇ ਅੰਪੇਅਰ ਲੈ ਰਿਹਾ ਵੈਸੇ ਤਾਰ ਦੂਰ ਪਹੁੰਚਦੀ ਸੀ ਵੀ ਆਹ ਚੈੱਕ ਕਰੋ ਜ਼ਰਾ ਸਿਰਫ ਇਸ਼ਾਰੀਆ ਦੋ ਮਤਲਬ ਇਸ਼ਾਰੀਆ ਦੋ ਤਿੰਨ ਮਤਲਬ ਸਮਝ ਲਓ ਕਿ ਅਗਰ ਤਿੰਨ ਪੱਖੇ ਚੱਲਣ ਚਾਰ ਚੱਲਣ ਤਾਂ ਫਿਰ ਜਾ ਕੇ ਇੱਕ ਅੰਪੇਅਰ ਪੂਰਾ ਹੁੰਦਾ ਹੈ ਦੋ ਤਿੰਨ ਮਤਲਬ ਢਾਈ ਕੁ ਅੰਪੇਅਰ ਲੈ ਰਿਹਾ ਢਾਈ ਕੁ ਪੁਆਇੰਟ ਲੈ ਰਿਹਾ ਅੰਪੇਅਰ ਨਹੀਂ ਢਾਈ ਪੁਆਇੰਟ ਅਤੇ ਭਾਈ ਜੀ ਪਹਿਲੇ ਤਾਂ ਮੈਂ ਦੇਖਿਆ ਨਹੀਂ ਸੀ ਜਿਹੜੇ ਅਸੀਂ ਵੇਖ ਕੇ ਆਏ ਹਾਂ ਸਾਰੇ ਨੈਸ਼ਨਲ ਦੇ ਵੇਖ ਕੇ ਆਏ ਸਾਂ ਅਤੇ ਆਹ ਵੀ ਦੇਖੋ ਨੈਸ਼ਨਲ ਦਾ ਹੀ ਹੈ ਜ਼ਬਰਦਸਤ ਮਾਹੌਲ ਹੋ ਗਿਆ ਰੱਖੇ ਹਰਦਮ ਕੂਲ ਜ਼ਬਰਦਸਤ ਮਾਹੌਲ ਗ੍ਰਿੱਲਾਂ ਸ਼ਰੀਲਾਂ ਹਰ ਚੀਜ਼ ਭਾਈ ਓਕੇ ਵੇ ਇਹ ਆਹ ਦੇਖੋ ਜ਼ਰਾ ਗ੍ਰਿੱਲ ਵੀ ਚੱਲ ਰਹੀ ਆਹ ਚੈੱਕ ਕਰੋ
ਤੇ ਭਾਈ ਜੀ ਉਹੀ ਨੈਸ਼ਨਲ ਕੰਪਨੀ ਹੈ ਨੈਸ਼ਨਲ ਕੰਪਨੀ ਦਾ ਲੈ ਕੇ ਆਇਆ ਤੇ ਮੈਂ ਤੇ ਹੁਣ ਮਤਲਬ ਕੰਪਨੀ ਵਾਲਾ ਤੇ ਮੈਂ ਹੁਣ ਗੌਰ ਕੀਤਾ ਪਹਿਲੇ ਮੈਂ ਗੌਰ ਹੀ ਨਹੀਂ ਕੀਤਾ ਇਹਦੇ ਨਾਲ ਦਾ ਜਿਹੜਾ ਪੱਖਾ ਸਾਨੂੰ ਉਹਨਾਂ ਨੇ ਦਿਖਾਇਆ ਸੀ ਜਿਹੜਾ ਕਹਿੰਦੇ ਸੀ ਅੱਧਾ ਅੰਪੇਅਰ ਲੈਂਦਾ ਹੈ ਉਹ ਪੱਖਾ ਮਿਲ 27,000-28,000 ਰੁਪਏ ਦਾ ਸੀ ਇਹ ਆਪਾਂ ਨੂੰ ਮਿਲ ਗਿਆ 15,000 ਦੇ ਵਿੱਚ ਮਤਲਬ 28,000 ਦਾ 13,000 ਰੁਪਏ ਦਾ ਬਚਤ ਤੇ ਭਾਈ ਜੀ ਹਵਾ ਉਹਨੇ ਵੀ ਬਿਲਕੁਲ ਇਹੋ ਹੀ ਦੇਣੀ ਹੈ ਜ਼ਬਰਦਸਤ ਕੂਲਿੰਗ ਕੂਲਿੰਗ ਸ਼ੂਲਿੰਗ ਵਾਲੀ ਕਿਸੇ ਕਿਸਮ ਦੀ ਕੋਈ ਟੈਨਸ਼ਨ ਨਹੀਂ ਹਰ ਚੀਜ਼ ਓਕੇ ਅਤੇ ਭਾਈ ਜੀ ਜਦੋਂ ਮੈਨੂੰ ਉਹਨਾਂ ਦੱਸਿਆ ਸੀ ਨਾ ਵੀ ਇਹ ਅੱਧਾ ਅੰਪੇਅਰ ਲੈਂਦਾ ਅਤੇ ਮੇਰਾ ਯਕੀਨ ਨਹੀਂ ਸੀ ਹੁੰਦਾ ਵੀ ਮਤਲਬ ਦੋ ਚੀਜ਼ਾਂ ਚੱਲਦੀਆਂ ਨੇ ਅਤੇ ਅੱਧਾ ਅੰਪੇਅਰ ਕਰੰਟ ਲੈਂਦਾ ਪਰ ਹੁਣ ਜਦੋਂ ਚਲਾਇਆ ਖੁਦ ਚੈੱਕ ਕੀਤਾ ਹੈ ਫਿਰ ਮੇਰੇ ਦਿਨ 'ਚ ਖਿਆਲ ਆਇਆ ਅਤੇ ਰੱਬ ਵੱਲੋਂ ਮੇਰੇ ਦਿਨ 'ਚ ਖਿਆਲ ਆਇਆ ਵੀ ਇੱਕ ਵਾਰੀ ਚੈੱਕ ਤਾਂ ਕਰਾਂ ਵੀ ਕਿੰਨੇ ਅੰਪੇਅਰ ਲੈ ਰਿਹਾ ਅਤੇ ਭਾਈ ਜੀ ਇਹ 27-28,000 ਰੁਪਇਆ ਭਰਨ ਤੋਂ ਬਿਹਤਰ ਨਹੀਂ ਮਤਲਬ 15,000 ਭਰ ਕੇ ਅਤੇ ਅੱਲਾ ਅੱਲਾ ਖੈਰ ਸਲਾਹ ਥੋੜ੍ਹਾ ਜਿਹਾ ਚੱਲਿਆ ਮੈਂ ਕਿਹਾ ਕੋਈ ਟੈਨਸ਼ਨ ਨਹੀਂ ਅੱਲਾ ਭਾਰਤ ਅਤੇ ਭਾਈ ਜੀ ਬੜਾ ਜ਼ਬਰਦਸਤ ਵਾਰੇ ਦਾ ਸੌਦਾ ਰਹਿ ਗਿਆ ਮੈਂ ਹਿਸਾਬ ਲਾਇਆ ਕਿ ਮਤਲਬ ਥੋੜ੍ਹੇ ਪੈਸਿਆਂ ਦੇ ਵਿੱਚ ਜ਼ਬਰਦਸਤ ਕੰਮ ਹੋ ਗਿਆ ਅਤੇ ਇਹਦੇ ਨਾਲ ਕਰਨਾ ਫਿਰ ਵਲੋਗ ਦਾ ਐਂਡ ਇਹ ਸੀ ਮੇਰਾ ਅੱਜ ਦਾ ਵਲੋਗ ਉਮੀਦ ਕਰਾਂ ਤਾਂ ਚੰਗਾ ਲੱਗਾ ਹੈਗਾ ਚੰਗਾ ਲੱਗਾ ਤਾਂ ਲਾਈਕ ਕਰਿਓ ਸ਼ੇਅਰ ਕਰਿਓ ਆਪਣੇ ਦੋਸਤ ਭਾਵ ਨਾਲ ਨਾਲੇ ਮੇਰੇ ਕ੍ਰੇਜ਼ੀ ਜੱਟ ਚੈਨਲ ਨੂੰ ਕਰੋ ਸਬਸਕ੍ਰਾਈਬ ਹੁਣ ਮਿਲਾਂਗੇ ਅਗਲੀ ਵੀਡੀਓ 'ਚ ਉਦੋਂ ਤੱਕ ਅੱਲਾ ਹਾਫਿਜ਼।